ਉਹ ਵੀਡੀਓ ਮੋਹ ਤੇ ਬਾਹਰ ਪੱਟ ਆਇਆ ਯਾਰ ਕਬਜ਼ਾ ਕਰਨ ਦੇ ਆਈ ਆਂਦਾ ਹੀ ਨਹੀਂ ਆਇਆ ਚੱਲ ਅੱਲਾ ਵਟ ਉਹ ਗੇਮ ਕਰੋ ਕਰਨੀ ਹੈ ਕੰਮ ਕੀ ਤੁਹਾਡੀ ਮੁੱਕਦੀ ਆਜਾ ਕਰਵਾ ਦੇਣਾ ਨਹੀਂ ਨਹੀਂ ਬੱਟ ਵਿੱਚ ਰਾਓ ਬੱਟ ਇਧਰ ਆ ਮੈਂ ਤੇਰਾ ਖੇਡ ਜਾਓ ਤੁਸੀਂ ਸਟਾਰਟ ਕਰੋ ਉਧਰੋਂ ਬੜਾ ਗੇਮ ਆ ਅੱਛਾ ਚਲੋ ਦਿਖਾਓ ਗੇਮ ਦਿਖਾਓ आपको कितना बने ਬੱਟ ਤੂੰ ਕਿਉਂ ਆਇਆ ਜੀ ਕਰ ਸਟਾਰਟ ਹਾਏ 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 ਇਹ ਮੁਕਾ ਕਿਉਂ ਨਹੀਂ ਸਹੀ ਹੁੰਦਾ ਲੈ ਬਈ ਪੁਰਾਣੇ ਦੇ ਲੈ ਗਿਆ ਇਹ ਮੈਂ ਇਹ ਦੇ ਲਗਾਉਣਾ ਕਿ 200 ਪਰ ਬੈਲੈਂਸ ਬਣਾ ਰਿਹਾ ਤੁਹਾਨੂੰ ਕਹਿ ਦਾਂ ਮੈਂ ਆ ਕੇ ਦੇ ਜਾਣਾ ਬਸ ਹੈ ਹੋਰ ਨੂੰ ਹੁਣ ਮੇਰੀ ਗੱਲ ਸੁਣ ਭਾਈ ਭਾਈ ਹਾਂ ਜਵਾਬ ਲਾਏ ਨੇ ਚਲੋ ਕੋਈ ਕਰਵਾ ਸ਼ਾਟ ਹੈ ਯਾਰ ਇਹ ਨਹੀਂ ਕਰਨੀ ਨੋ ਵਾਟ ਬਹੁਤ ਸ਼ਾਬਾਸ਼ ਇੱਕ ਮਿੰਟ ਮੈਨੂੰ ਉਹ ਯਾਰ ਫੇਰ ਮਾਰ ਭਾਈ ਬਾਰੇ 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 ਕੱਟੇ ਡਾਈ ਉਹਨੇ ਹਾਂ ਸਾਵੇਂ ਬਾਰੇ ਹਾਂ ਸ਼ਾਟ ਨਹੀਂ ਨੇ ਉਹ ਨਹੀਂ ਨਿਕਲ ਆਇਆ ਜਾਓ ਸ਼ਾਟ ਹੈ ਯਾਰ ਗੁੱਡ ਗੇਮ ਯਾਰ ਚੱਲੀਏ ਗਏ ਜਾ ਦੇ
8 ਯਾਰ ਨਹੀਂ ਬਾਹਰ ਨਹੀਂ ਯਾਰ ਮੈਂ ਵੇਖੀ ਹੈ ਓਕੇ ਦੁਬਾਰਾ ਬਾਤ ਕੇ ਮਤ ਕਰੋ ਗੁੱਡ ਆਜ ਚਾਰ ਦਾ ਖੇਡ ਕਰੇ ਨਾਈਟ ਬੋਲ ਵੀ ਰਹਿ ਗਿਆ ਯਾਰ ਬੋਲ ਵੀ ਕਿਉਂ ਆਲੇ ਬੋਲ ਵੀ ਨਾ ਕਰ ਰਹੇ ਕੋਈ ਲਾ What? क्या? यार मेरे पीछे की रहना है? नहीं ना? ओए वीडियो बन गई है पीछे हो यार बढ़ता बस तूने भी लगाना किधर इधर मैं ओ यार 3-4 ਅੱਗੇ ਰਿਹਾ ਆਪਣੀ ਲਿਖੀ ਲਿਖ ਕੇ ਮਾਰ ਓਏ ਯਾਰ और सुबह नहीं था खेला सुबह नहीं था खेला तो यार सिक्स फोर हाँ जी आयो आयो शॉट सारा brother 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 chale brother अभी के लेंगे क्यों छोड़ दिया
ਚੱਲੀ ਮੈਂ ਆਪੀ ਦੇਖੀ ਕਿੰਨੇ ਬੰਦੇ ਨੇ ਚੱਲੀ ਹੈ ਨਾ ਅੱਲਾ ਦੇ ਬੰਦੇ ਨਾ ਜੀ ਕਰ ਕੈਮਰਾ ਦੇਖ ਸਕਦੇ ਆ ਇੱਕ ਮਿੰਟ ਭਾਈਆਂ ਦੇ ਭਾਈਆਂ ਮੰਜੀ ਦੇ ਚੱਲ ਨਹੀਂ ਨਾ ਯਾਰ सेल उधर बाहर घूम रहा था ਉਹ ਪੈਂਦੇ ਭਾਈ ਆ ਭਾਈ ਅੰਦਰ ਸੀ ਅੰਦਰ ਆਪ ਬਾਹਰ ਸ਼ਾਬਾਸ਼ ਸ਼ਾਬਾਸ਼ ਹੁਣ ਮੈਂ ਇਹਦਾ ਬਣਾ ਆ ਗਿਆ ਅਜੇ ਤੇ ਮਾਇਆ ਹੋਣਾ ਯਾਰ ਇਹ ਮੈਂ ਵੇਖ ਸਕਦਾ ਗੁੱਡ ਗੇਮ ਵੈਰੀ ਗੁੱਡ आप किधर अंदर बाहर के फेरियां नहीं जा एक तो अंदर बाहर खाने की वीडियो बन रही है हाँ यूट्यूब पे इसमें जाती है वीडियो जितने गोल किए सारे बाहर ही गए सारे बाहर गए तला तला पीछे भेज तो गया वो क्या भी है ਬਚਾਓ ਯਾਰ ਬਚਾ ਦੇ ਇੱਥੇ ਵਿੱਚ ਕਿਹੜੀ ਉੱਤੋਂ ਦੀ ਜਾਏਗੀ ਨਹੀਂ ਖੇਡਣਾ ਮੈਂ क्या बात है ਓਏ ਯਾਰ ਇੱਕ ਪਤੇ ਜਾਣਗੇ ਭੱਟ ਸਾਹਿਬ ਮੇਰੋ ਤਾਂ ਨਾ ਮਾਰਿਆ ਰੇ ਓ ਕੀ ਬਾਤ ਹੈ ਓ ਕੀ ਬਾਤ ਹੈ मोदी तो सारे मोदी ਉਹ ਚਾਰੋਂ ये वाला मोदी उस वाले का राइट है और ये देना राइट है वही दोनों का देना मौलवी भी राइट है वो भी राइट है ਬੱਚੇ ਵੇਖ ਰਹੇ ਨੇ ਤੁਹਾਡੇ ਕੀ ਬਾਤ ਹੈ ਬੜੀ ਖਾਣ ਕੇ ਕਰੋ ਤਰੀਕ ਕਿੰਨੀ ਜਿੱਤੇ ਨੇ और रेडी रहन दी यार उत्ती तू बखरी 50 रुपए बिरयानी ला ली ਚਲੋ 50 50
ਓ ਯਾਰ ਹੋਰ ਵੀ ਮਿੰਟ ਇੱਥੇ ਰੱਖ ਜਾਣ ਕੇ ਕਰਦੇ ਨੇ ਪਿਆਜ ਜਾਣ ਕੇ 1 ਮਿੰਟ ਕਰ ਓਏ ਇੱਕ ਦੋ ਸ਼ਾਬਾਸ਼ ਸ਼ਾਬਾਸ਼ ਬਾਹਰ ਓ ਟੱਚ ਹੋਈ ਏਡੀ ਉੱਚੀ ਟੱਚ ਹੋਈਏ ਨਹੀਂ ਨਾ ਸ਼ਾਬਾਸ਼ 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 ਬਾਹਰ ਉਹ ਮੈਂ ਬਾਹਰ ਲੈਣੇ ਆ ਬਾਰੇ ਹੋ ਠੀਕ ਹੈ ਓ ਯਾਰ ਕੀ ਕਰਦੇ ਪਏ ਹੋ ਹੈ ਉਸमें वाइट बॉल उधर गया पीछे पड़े हैं अच्छा वो
ਇੱਕ ਦੋ ਉੱਤੇ ਦਾ ਖਿਡਾਇਆ ਇਹਦਾ ਮੈਚ ਮੈਂ ਖਿਡਾਇਆ ਹਾਂਜੀ ਕਰਵਾਓ ਫੇਰ ਯਾਰ ਓਕੇ ਠੀਕ ਹੈ ਇੱਕ ਦੋ ਉਹ ਵੇਖੋ ਉਹ ਬੰਦਾ ਜਿੱਤਣ ਡਿਆ ਜਿਹੜਾ ਜ਼ਿੰਦਗੀ ਨਹੀਂ ਹਾਂ ਨਹੀਂ ਮੈਂ ਇਹ ਨਹੀਂ ਕਰਦਾ 10 ਤੋਂ ਮੇਲ ਮਾਰੀਆਂ ਹੋਰ ਵੀ ਚਾਹੀਦਾ ਕਰ ਚਲੋ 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 ਠੀਕ ਹੈ ਕਰੋ ਜੀ ਸ਼ਾਬਾਸ਼ ਵਿੱਚ ਆ ਜਾ ਮਾਰੋ ਜਾਵਾ ਮਤਲਬ ਨੈਲ ਮਾਰ ਤੁਹਾਡੇ ਨਾਲ ਹੈ ਬਾਰ ਨੈਲ ਮਾਰੋ ਬਾਟ ਝੋਟੀ ਛੇਤੀ ਦੇ ਆ ਜ਼ਿੰਦਾਬਾਦ ਪੁਸ਼ਾਰ ਉਹ ਆਕਣ ਕੇ ਬਾਹਰ ਬਾਹਰ ਕਲਰ ਟੱਚ ਹੋਈ शाबाश एक एक हो गया शाबाश पूरा फोकस करो गेम पे गेम डिवाइड करके करो शाबाश ਸਾਰੇ ਯਾਰ ਇੰਨਾ ਗੁੱਸਾ ਕਰ अगले बार कोई नहीं दो ਲੈ ਲੈ ਵਾਲਾ ਬਾਸਾ ਤੇ ਆ ਪਲੇਅਰ ਨਹੀਂ ਆਏ फोकस करो यार और हो रहा है और थोड़ा अपना स्टेमिना भी बढ़ा दो 5 शाबाश ਨਾਓ ਨਾਓ ਠੀਕ ਹੈ ਫੇਰ ਆ गुड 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 ਓਏ ਇੱਕ शाबाश सही है ਤੁਹਾਡੀ ਇਹ ਜਾਣੇ शाबाश ਸ਼ਾਟ ਕਰ ਯਾਰੇ ਹੈ ਉੱਤੇ ਉੱਤੇ ਲਿਆਉਣਾ ਉਹ ਮੈਂ ਕਿਹਾ ਬਾਹਰ ਜਾ ਉਹਨੂੰ ਚਿੱਕਾ ਲਾਓ ਯਾਰ ਉਹ ਮੂੰਹ ਬੜੀ ਕਰ ਗਿਆ ਲੱਗਦਾ ਇੰਨੀ ਬਾਤ 38 ਹਲ ਵੜਦਾ शाबाश ਭਾਈ ਅੱਗੇ ਸ਼ਾਟ ਦੇ ਫਰਕ ਚਲਾ 9 हो गया भाई 9 3 ਨਾ ਮੈਂ ਗਾਂ ਜੋ ਇਤਨਾ ਗਾਂ ਜੋ 9 3 शाबाश 3 अंडरस्टैंडिंग में क्रिएट करना 10 हो गया 10 3 ਬੰਦੇ ਨੂੰ ਆਪਣੇ ਆਪ ਸ਼ਰਮ ਹੁੰਦੀ ਹੈ 11 ਓਏ ਕੋਈ ਖੁਦਾ ਦਾ ਖੋਨ 11 3 शाबाश ਪੁਆਇੰਟ ਮੈਂ ਲਾਣਾ 12 ਤੇ ਹੋ ਗਿਆ ਸ਼ਾਬਾਸ਼ ਧਿਆਨ ਨਾਲ ਖੇਡੋ ਬਹੁਤ ਅੱਛਾ ਇਹਨਾਂ ਨੂੰ ਪਤਾ ਨਹੀਂ ਰੋਟੀ तेरा दो चार और जिंदाबाद ਕਹਿੰਦਾ ਰੋਟੀ ਖੁੱਲਣ ਨੇ ਮਾਰ ਕੇ ਕਰ ਬਾतें करते हैं मैं आ गया 14 हो गया जी 14 3 शाबाश शाबाश यार कौन जीत रहा है ਹੋਰਾ 4-3 ਉਹ ਮੇਰੇ ਤਾਂ ਅੱਜ ਮੋਦੀ ਸਾਹਿਬ ਚੱਚ ਬੋਲੀ और कितनी है भाई हां अभी कुछ ना ਕਿੰਨਾ ਗੁਦਾ ਕੁਰਸੀ ਨੇ ਤੇ 14 ਬਾਹਰ ਬਾਹਰ 15 है वो तेरी तरह और यार नीचे वाली छोड़ दी नहीं 16
ਆਇਆ ਉਹ ਮਜ਼ਦੂਰਾਂ ਤੋਂ ਇਨਕੇ ਨੀਚੇ गिरती नहीं है ਠੀਕ ਹੈ ਨਾ नहीं ਘਰ ਫੋਨ ਕਰ ਦੂੰ नहीं करना मैं ਅੱਗੇ ਰਹਿਣਗੇ ਕੀ ਕਰਨਾ ਵੇ ਉਹਨੂੰ ਲਾ ਸ਼ੇਖ ਨੂੰ ਇੱਥੇ ਅੱਧੀਆਂ ਖਾਵੇ ਤੇ ਅੱਧੀਆਂ ਪਕਾ ਲਵੇ ਜਾ ਮੈਂ ਬਾਹੂ ਨੂੰ ਕਹਿਣਾ ਹਮਜ਼ਾ ਕੇ ਯਾਰ ਮੇਰੇ ਕੋ ਬੰਨਾ ਲੈਟ ਨਹੀਂ ਹੈ ਬੱਚਿਆਂ ਦੀ ਗੱਲ ਕਰ ਮੈਂ ਤੇ ਕੋ ਅਗਲੇ ਆ ਯਕੀਨ ਕਰ ਰਹੇ ਉੱਠ ਯਾਰ ਉਹ ਕਹਿ ਕਰ ਰਹੇ ਉਹ ਇਹ ਕੀ ਕਰਨਾ ਬੂਟੀਆਂ ਖਾਂਦਾ ਨਾਲੇ ਕਹਿੰਦਾ ਸਹੀ ਨਹੀਂ ਹੈ ਦਾ ਪਕਾ ਕਹਿੰਦਾ ਪਕਾਓ ਆਪਣੀ ਪਕਾਓ ਤੇ ਆਪੀ ਖਾਓ ਉਹ ਵੇਖੋ ਕਹਿੰਦੇ ਹਾਂ ਦੇਖਾਂ ਆਪੀ ਜਵਾਬ ਦੇਗਾ ओए उसामा भाई वीडियो बन रही है आपकी बड़ी मेहरबानी पीछे हट जाए आपके साथ ਕਿਉਂ आपका यूट्यूब बन रहा है बड़े हैं ना इस तरह से छोटे हैं दूसरी तरह ਵਾਹ ਨੂੰ ਉਠੋ ਉਠੋ ਰਾਸ਼ਾ ਸਾਹਿਬ ਉਠੋ ਹਲੋ ਮੌਲਵੀ ਸਾਹਿਬ ਓਏ ਮੌਲਵੀ ਸਾਹਿਬ वो नहीं खेला था यार नहीं सही दिन में खेला जाता था इस टाइम पता नहीं